बहुत कुछ ऐसी मजबूरियां उसे लिए आ गई सर मेरे पर मैं इस तो बड़ी खुश हाँ चाहे साढ़े चाचा जी आज भावे अच्छा तो देख रहे कि आज उन्हें संगत में वेख रहे बड़े खुश होंगे क्यों उन्होंने खास ये जिससे पहला प्रोग्राम रहा सुनाई दस किया पंजाबी बाग में खा रहे चाचा जी साढ़े कह लगे गुरबीर बखान जी मेरी खासियत वो तो वह संगत आ जे रसपाई जी कर प्यारी रसपाई बाबे ठंडे जी की मनाई थी अविनाशी पत्र याद ने सारे भुल जिसे चाची गुणवंत साहिब जी चाची चढ़ाई की जिसे राघा जी ने कीर्तन किया के उन्होंने प्रेमी मिलन वाले आए कह लगे सरदार जी रस कितों मंगवा लें इतना रोल कीर्तन ये खास इस कार्य के ये ठाकुर भगवान दास होनी भी ये बचन कह रहे हैं कह रहे कि अपने घर के राजो ने सू राजियों की खरीदो कई बैठे हुए कोई गल पवे राजियों के बारे में क्या जिसे अविनाशी पत्र आ वजह सच्चे पातशाह उसे सुन है सतगुर का पंथ क्यों वक्त ज्यादा ना होने करके मैं बस दो चार मिनट जरा अगली फरमाशी क्यों मैं उलझ की है असं इस इंतजार में अभी इतने ज्यादा रहने इतने ज्यादा रहने ज्यादा है पता ही लगे साढ़े को चार लिया फिर अगली फरमाशी जी है जेड़े अरबास लाल होनी हर एक संगत जिकार सेवा कर ऐसे चुप रहने वाले चुप रह के अपना काम पूरा कर दे सारे किसी कोई आके कौन गलत करता नहीं मैं के कुत्ती गलत कर दे चुप चुप इधर का मतलब पूरा है अगली पुरमाशी जेड़ी है 18 जनवरी मेरे ख्याल 18 जनवरी बुधवार जेडी इन्हों अरबंस लाल नानकी जी के ग्रह विखे है योग शायद वेला समा जा रहा है जिस तरह सात फरमाशियां आईया जी नौवीं अज हो गई दसवीं की जा रही दो फरमाशियां हैं इस करके लिखा है सतगुरों का की काम है संसार से आना तन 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 जन आया जिस पर साध सब जगत तराया जन आवन का ए सुआओ जन के संग जित आवे नाओ आप मुकत मुकत करे संसार की काम है सतगुरु का आप तो है ही मुकत आप मुकत मुकत करे संसार ते नानक दिस जान को सदा नाम निहाल ऐसे सतगुरु सारी नमस्कार सतगुर मिल जाए ते की मिल जाए सतगुरु ने क्या है पूरे मेरी साथ पूरे मेरी राख
वेले सत्ते पातशाह जी दा समा सी ठाकुर बालक सिंह जी दा ऐसा समा सी जे अंग्रेज नवे नवे आए थे, सिखां दी सल्तनत खत्म हो रही थी, पंडित लोग कहड़ा खा रहे सन भाई कितों आ गए थे। फिर उसे जैसे जिसे सच्चे पातशाह ऐसे सच्चे पातशाह पैसा ही साहब बैठे को अपने पातशाह की अजोड़ियां गल हो रही। पर कोई कुछ कह रहा है, कुछ कह रहा है, भाई तमी राम जी आ गए। क्या लगे की गल साई साहब, क्या लगे कुछ वेखना जा की हालत है जो हो रही, कोई कुछ कह रहा है। क्या लगे फिर मैं जो बाजार चला हुई वेखा ना की कहते की चुमा जिसे भाई तनी राम जी बाजार के क्या लगे तो सुना भाई की गल है। मेरा सब कुछ सब बालक सिंह मेरा कुछ सब कुछ बालक सिंह उसी अरे प्री करते सब कवि ने चार अखर लिखे साधु बालक सिंह जी बारे च काजे सखत सामने देख तेरा परताप बाबा जी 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 छोड़ सकना मैं डैमेज
ਉੱਪਰ ਸੇ ਜਾ ਕੇ ਤੂੰ ਮੇਰੀ ਬਰਾਬਰੀ ਕਰ ਲਓ ਸਾਰੀ ਅਸੀਂ ਕੀ ਬਰਾਬਰੀ ਇਹ ਤਾਂ ਗੁਰੂਆਂ ਦੀ ਗੱਲ ਹੋ ਰਹੀ ਅਗਰ ਤੂੰ ਨਹੀਂ ਛੋਟੇ ਜਲ ਮੈਂ ਜਿੱਥੇ ਜਾਣਾ ਜਾਵਾਂ ਮੈਂ ਆਪਣੇ ਸਤਿਗੁਰਾਂ ਦੀ ਛੋੜ ਜਿੱਥੇ ਉਹਦੇ ਇੱਕ ਪੈਰ ਚਾ ਮਾਰੀ ਇੱਕ ਝਾੜ ਕਰ ਕਿਸੇ ਨੇ ਕਿਹਾ ਸਤਿਗੁਰਾਂ ਕੇ ਬੜੇ ਬੈਠੇ ਮੈਂ ਉਸ ਮਾਂ ਦੇ ਕੰਨ ਸਾਹਿਬ ਖਾਈ ਕੋਠ ਕੇ ਜਾ ਕੇ ਮੱਥਾ ਟੇਕੀ ਸਤਿਗੁਰਾਂ ਅਗਰ ਬੰਦੀ ਚ ਲੈ ਲਿਆ ਮੁਖਿਆ ਤੂੰ ਪਹਿਲਾਂ ਤੈਨੂੰ ਪਈ ਇੱਕ ਮੈਨੂੰ ਪਈ ਬੇਚਾਰਾ ਮੇਰੇ Yeah.
Thank you.
دین دنیا دے والی فضل جس کے لیے جو انتر ہے ہوئے ساتھ جو انتر ہے دیوانے ہو کے مان سدگرو مٹانے ہو کے مان سدگرو نے ہو کے ہو کے وہ سدگرو نے آسرم کر کے گئی انہاں جتا جی آپ کے روم کا پاس ہے گر پنج جی کی عداد سی اکھن پاس ہے جی کا داد پلے پارٹی کے بنا سب چوکی جی کا داد پتہ رہ کے جی کا داد رابر چندی راج کے بجانا سکتا ہے سوانا کھانا ਬਾਣੀ ਸੈਕਟਰ ਕੋਲ ਗਰੀਬਾਂ ਜੀ ਉਹ ਚਾਰ ਵੇ ਪਾਸੇ ਆ ਜੀ ਦਿਲ ਤੇ ਚਾਰ ਵੇ ਨਾਮ ਸਾਰੇ ਦਾ ਸੁਖ ਦੀ ਗੁਰਾਣੀ ਨੇ ਗੁਰੂ ਕਾ ਮੇ ਸਾਧ ਦਾ ਸੰਗਰਾਮ ਕਰਨ ਭਜਨ ਦਾ ਪ੍ਰਤਾਪ ਤੋਂ ਕੋਈ ਸਨਾਸ ਕਿਰਪਾ ਕਰੀ ਨੇ ਮਖੇ ਅਸਮਾਨਾ ਕਰਨ ਨੇ ਗਰੀਬ ਨਾ ਜੀ ਅਸਮਾਨਾ ਕੋਈ ਬੋਸੀ ਕੀ ਵਾਲਾ ਗੁਣ ਨਹੀਂ ਕੋਈ ਪਾਸ਼ਾ ਮੰਗ ਮੰਗ ਜਾ ਕੇ ਗਰੀਬ ਨਾ ਜੀ ਦਰੋ ਬਰੋ ਬਸੀ ਦਾ ਪਾਸ਼ਾ ਦਰੋ ਬਰੋ ਬਸ ਆਪਣਾ ਮੇਰ ਪਰ ਆਪਣਾ ਉੱਪਰ ਸਿਰ ਪਰ ਰੱਖਣ ਨੇ ਆਪ ਹੀ ਦਰਗਾਹੋ ਆਪਣੀ ਇੱਛੀ ਦੇ ਸੱਚੀ ਮਤ ਕਹਿਦੀ ਨੇ ਮਾਨਣੀਆਂ ਮਤ ਉੱਚੀ ਮਤ ਪਤਾ ਬਗਲ ਬੋਗਾ ਕਰਦੇ ਨੂੰ ਅੱਜ ਜਿੱਥੇ ਜਿੱਥੇ ਆਪ ਜੀ ਦੀਆਂ ਸਾਧ ਸੰਗਤਾਂ ਨੇ ਸਭ ਦੇ ਕਾਰਜ ਖੋਲੇ ਕਰੇ ਨੇ ਸਭ ਨੂੰ ਪਾਸ਼ਾ ਆਪਣੇ ਸਵਾਦੀ ਬੋਲੇ ਸਾਡੀਆਂ ਬੋਲਾਂ ਕੇ ਨਾਂ ਤੱਕ ਜਿਸ ਤੋਂ ਡਾਇਰ ਖੜੇ ਹੋ ਬੋਲਾਂ ਕੇ ਨਾਂ ਤੱਕ ਹੀ ਬਾਤ ਚੱਲ ਰਹੀ ਹੈ ਸਵਾਦੀ ਆਜ ਸਾਧ ਕਰ ਦਿੰਦੀਆਂ ਆਦਮੀਆਂ ਬੜੇ ਦਰਬਾਰ ਕੇ ਆਜ ਸਾਧ ਕਰ ਦੋ ਮਾਈਆਂ ਮਾਈਆਂ ਬੀਬੀਆਂ ਬੱਚਾ ਲੋ ਅਰਦਾਸਾਂ ਮਹਿੰਦੀ ਹੋ ਰਹੀ ਹੈ ਸਭ ਦੀਆਂ ਸ਼ੁਕਰਾਂ ਬੜੀ ਗੰਜਾ ਸਭ ਕਰੋ ਕਰੋ ਨਾਮ ਦਾਨ ਸਿੱਖੀ ਸਿਦਕ ਭਰੋਸਾ ਮੈਂ ਤਾਂ ਦੀ ਬਾਤ ਕਿ ਮੇਰਾ ਸਵਾਮੀ ਨੇ ਤੁਲਿਆ ਗਿਆ ਸਾਧ ਮੈਂ ਹੋਰ ਆਉਣਾ ਇਸ ਖੇਤ ਨੂੰ ਬੇਨਤੀ ਮੇਰਾ ਦੁੱਖ ਸੁੱਖ ਸਰਦ ਨਹੀਂ ਪਾਏ ਆਪਣੇ ਸੇਵਕ ਕੀ ਆਪ ਦੇ ਰੱਖ ਕੇ ਆਪਣੇ ਨਾਮ ਜਪਾਓ ਜੈ ਜੈ ਕਾਜ ਕੇ ਸੇਵਕ ਕੀ ਸੇਵਕ ਕੋ ਨਿਤਿ ਸਤਾ ਸਰਬੂ ਬਾਲਕ ਸਿੰਘ ਸੱਚੇ ਪਾਤਸ਼ਾਹ ਜੀ ਗਰੀਬ ਨਵਾਜ ਜੀ ਆਪ ਜਾਂ ਗਰੀਬ ਨਵਾਜ ਦੇ ਦੋ ਸੌ ਸਾਰਾ ਪ੍ਰਕਾਸ਼ ਦੇ ਸ਼ੋਧਨ ਆ ਰਹੇ ਨਵਾਜ ਜੀ ਸਿੱਖੀ ਪਾਤਸ਼ਾਹ ਪੁਰ ਨਵਾਸੀ ਆਪ ਦੇ ਗਏ ਆਪ ਸਤਿਗੁਰੂ ਬਾਲਕ ਸਿੰਘ ਜੀ ਗਰੀਬ ਨਵਾਜ ਸਤਿਗੁਰੂ ਬਾਬਾ ਸਿੰਘ ਦਾ ਸਿਰ ਜੀ ਸਤਿਗੁਰੂ ਬਾਬਾ ਭਗਵਾਨ ਨਾਲ ਆਪ ਦੇ ਸੇਵਕਾਂ ਨੇ ਆਪ ਦੇ ਬੱਚੇ ਨੇ ਅਗਰ ਗਰੀਬ ਨੂੰ ਪਾਤਸ਼ਾਹ ਜਗਦੀਪ ਸਿੰਘ ਨੇ ਅਰਦਾਸਾਂ ਬੇਨਤੀਆਂ ਕਰਵਾ ਰਹੇ ਨੇ ਗਰੀਬ ਨਵਾਜ ਜੀ ਉਹ ਜਿਸ ਜਿਸ ਪਾਉਣਾ ਕਰਕੇ ਪਾਤਸ਼ਾਹ ਜੀ ਸਰਦਾਰ ਜਸਵੀਰ ਸਿੰਘ ਪਾਤਸ਼ਾਹ ਦਰਬਾਰ ਤੋਂ ਅਰਦਾਸ ਨਹੀਂ ਕਰਵਾ ਰਹੇ ਬੱਚੇ ਵਾਸਤੇ ਪਾਤਸ਼ਾਹ ਕਿਰਪਾ ਕਰੇ ਨੇ ਟੋਲੀਆਂ ਦੀਆਂ ਬੜੀਆਂ ਕਰਦੇ ਨੇ ਹੋਰ ਵੀ ਆਪ ਦੇ ਦਰਬਾਰ ਸੱਚੇ ਪਾਤਸ਼ਾਹ ਦੀ ਸੰਗਤਾਂ ਵਾਸਤੇ ਹਰ ਪ੍ਰਕਾਰ ਦੀ ਪਾਤਸ਼ਾਹ ਸੇਵਾ ਕੀਤੀ ਨੇ ਗਰੀਬ ਸੇਵਾ ਥਾਂ ਬਣਨੀ ਪਾਤਸ਼ਾਹ ਲੰਗਰ ਪ੍ਰਸ਼ਾਦ ਤਿਆਰ ਕੀਤੇ ਨੇ ਆਓ ਖਰਚੋ ਰਲ ਮਿਲ ਪਾਈ ਤੋੜ ਨਾਵੇ ਬਦਲ ਜਾਏ ਨਾਨਕ ਪੱਤੀਆਂ ਬਣਾਈਆਂ ਪਾਈਆਂ ਸਾਰੇ ਮਾਏ ਜਿਨੀ ਗੁਰੂ ਬਣਾਇਆ ਰਜ ਸੇਖ ਹੈ ਸੱਚੇ ਪਾਤਸ਼ਾਹ ਜੀ ਸੇਵਕਾਂ ਦੇ ਪਰਦੇ ਕੱਟ ਰਹੇ ਨੇ ਖਸਮਾਨਾ ਖੜਾ ਨੇ ਬੱਚਿਆਂ ਨੂੰ ਆਪਸ ਵਿੱਚ ਚਾਰ ਵੱਖਰੇ ਨੇ ਪਾਸੇ ਚੜ੍ਹਦੀ ਕਲਾ ਵੱਖਰੇ ਬਾਬੇ ਖੜੇ ਦੇ ਮੂੰਹ ਵਿੱਚ ਪਾਸੇ ਆਪ ਦੇ ਸਤਿਗੁਰੂ ਬਾਲਕ ਮਹਾਨ ਜਗ ਦੇ ਅੰਦਰ ਮਾਣ ਖੁਸ਼ੀ ਦੇ ਅੰਦਰ ਗੁਰਪੁਰਬ ਨੂੰ ਮਨਾਉਣ ਦੇ ਪਾਸੇ ਆਪ ਦੀਆਂ ਸੰਗਤਾਂ ਆਪਦੇ ਦਰਬਾਰ ਦੇ ਵਧਾਈਆਂ ਦੇ ਰਹੀਆਂ ਖੁਸ਼ੀ ਪਾਸੇ ਮਨਾਉਂਦੇ ਸਰਬਤ ਮਾਈ ਭਾਈ ਦੀਆਂ ਅਰਦਾਸਾਂ ਹੋ ਰਹੀਆਂ ਪਾਸੇ ਸਰਬਤ ਮਾਈ ਭਾਈ ਦੇ ਕਾਲਜ ਬਣੇ ਕਰਨ ਦੇ ਪਾਸੇ ਸਰਬਤ ਮਾਈ ਭਾਈ ਦੀਆਂ ਅਰਦਾਸਾਂ ਪ੍ਰਵਾਨ ਕਰੀ ਨੇ ਸੱਚੇ ਪਾਸੇ ਜੀ ਹੁਣ ਆਪ ਤੋਂ ਆ ਗਏ ਲੈ ਕੇ ਆਪਦੇ ਆਪਣੇ ਗ੍ਰਹਿ ਬਿਠੇ ਜਾ ਕੇ ਬਾਹਰ ਪਹਿਲੇ ਨੂੰ ਸਾਥ ਤੱਕ ਲੈਣ ਆਪ ਤਾਂ ਪੋਟਾਨ ਪੋਟਾਨ ਸਵਾਲ ਕਰਨੇ ਆਪਣੇ ਬੜੀ ਭਾਗਿਆ ਪਾਰ ਕੇ ਪਰ ਕੀ ਬਸ ਅੱਗੋਂ ਆਦੇ ਵੀ ਪਾਸਿਆ ਦੇ ਸੰਤਾਂ ਦਾ ਸਰ ਪਿਆਰ ਉਹ ਸ਼ੋ ਬਖਸ਼ੋ ਬਲ ਬੁੱਧ ਬਖਸ਼ੋ ਹਿੰਮਤ ਬਖਸ਼ੋ ਨਾਲ ਖੇਤ ਵੀ ਬਖਸ਼ੋ ਆਪ ਦੇ ਗੁਰਪੁਰ ਪਾਸਿਆ ਸੀ ਆਪ ਦੇ ਦਿਨ ਤੇ ਵਾਰ ਵੱਧ ਚੜ੍ਹ ਕੇ ਤੇ ਮਨਾਉਂਦੇ ਰਹੋ ਅਤੇ ਆਪ ਦੇ ਦਰਬਾਰ ਤੋਂ ਪਿੱਛਾ ਪ੍ਰਾਪਤ ਕਰ ਸਕੂ ਬਾਲਕ ਸਿੰਘ ਜੀ ਕਈ ਵਾਰ ਜਦ ਆ ਜੀਓ ਆਪ ਹਰ ਖੁਸ਼ੀ ਦੇ ਅੰਦਰ ਮਾਨ ਜਗ ਦੇ ਅੰਦਰ ਫਿਰ ਅਰਦਾਸ ਕਰਵਾ ਰਹੇ ਸਭ ਦਾ ਸੰਕਟ ਅਨੁਸਾਰ ਸੁਣਦੇ ਪਾਸਿਆ ਜੀਓ ਨਾਮ ਦਾਨ ਸਿੱਧੀ ਸਿਰਤ ਕਾਰਜ ਚੱਲੇ ਅਗਲਾ ਸੁਣਦੇ ਮਗਰ ਸਤਿ ਸ਼੍ਰੀ ਅਕਾਲ ਗੁਰ ਸਤਿਗੁਰ ਸੰਗ ਕਿਰੇ ਹਮ ਖਾ।